ਲਓ ਜੀ ਕਰਤਾ ਸੈਟਅਪ ਦਾ ਕੰਮ ਸ਼ੁਰੂ ਤੇ ਸਵੇਰੇ ਸਵੇਰੇ ਆ ਕੇ ਮਿਸਤਰੀ ਲੱਗ ਗਿਆ ਬੁਰਜੀ ਨੂੰ ਤੇ ਇੱਕ ਬੁਰਜੀ ਕਰਤੀ ਇੱਧਰ ਕੰਪਲੀਟ ਤੇ ਦੂਸਰੀ ਦੇ ਰਹਿ ਗਏ 2-3 ਰਦੇ ਤੇ ਇੱਧਰ ਰਹਿ ਗਏ 2 ਰਦੇ ਬਾਈ ਲਾਉਣ ਵਾਲੇ ਤੇ 2-3 ਦਿਨਾਂ ਤੱਕ ਕੰਮ ਵਗ ਜੂਗਾ ਛੱਤ ਤੇ ਸਾਰੀ ਛੱਤ ਤੇ ਆਪਾਂ ਸਲੈਬਾਂ ਪਾਵਾਂਗੇ ਉਹ ਤੋਂ ਬਾਅਦ ਹੋ ਜੂਗਾ ਖੁੱਡਿਆਂ ਦਾ ਕੰਮ ਸ਼ੁਰੂ ਦਿਖਾਵਾਂਗੇ ਤੁਹਾਨੂੰ ਸਾਰੇ ਖੁੱਡੇ ਪੈਂਦੇ ਹੋਏ ਤੇ ਛੋਟੇ ਬੱਚੇ ਚੱਕ ਕੇ ਬਿਠਾ ਤੇ ਲਿਆ ਕੇ ਛਤਰੀਆਂ ਤੇ ਇਹ ਨਾਲੇ ਹੋ ਜਾਣਗੇ ਤਹਿ ਦੇ ਪੱਕੇ ਅੱਜ ਇਹਨਾਂ ਨੂੰ ਨੈਟ ਤੇ ਨਹੀਂ ਬਿਠਾਇਆ ਬਾਈ ਖੁੱਲੀ ਛਤਰੀ ਤੇ ਬਿਠਾਇਆਗਾ ਪੋਚੀ ਕਰਕੇ ਨਾਲੇ ਤਾਂ ਇਹ ਪਿੰਡ ਦੀ ਪਹਿਚਾਣ ਕਰ ਲੈਣਗੇ ਨਾਲੇ ਹੋ ਜਾਣਗੇ ਛਤਰੀਆਂ ਦੇ ਪੱਕੇ ਬਾਕੀ ਬੱਚੇ ਬੈਠੇ ਨੇ ਆਪਣੇ ਖੁੱਡਿਆਂ 'ਚ ਵੱਡੇ ਬੱਚਿਆਂ ਨੇ ਥੱਲੇ ਪਿੱਲੀ ਇੱਟ ਪਾਈ ਹੋਈ ਆ ਤੇ ਸਾਰੇ ਬੱਚੇ ਇੱਧਰ ਬੈਠੇ ਨੇ ਬਈ ਹੋ ਸਕਦਾ ਆਪਾਂ ਨੂੰ ਇਹ ਖੁੱਡੇ ਢੋਣੇ ਪੈਣ ਤੇ ਬਾਕੀ ਦੇਖਦੇ ਆ ਜੋ ਵੀ ਹੋਇਆ ਤੁਹਾਡੇ ਸਾਰੇ ਭਰਾਵਾਂ ਨਾਲ ਕਰਾਂਗੇ ਸ਼ੇਅਰ ਤੇ ਆਪਣੀ ਆਈਡੀ ਨੂੰ ਕਰ ਲਿਓ ਵੱਧ ਤੋਂ ਵੱਧ ਫੋਲੋ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ।